ਫਿਲਮਸ ਤੇ ਜੁੜੇ ਸਾਰੇ ਸੱਜਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਹਰਪਾਲ ਸਿੰਘ ਗੁਰੂ ਤੇ ਲੈ ਕੇ ਹਾਜ਼ਰ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਅੱਜ ਆਪਾਂ ਆਏ ਹਾਂ ਅਰਾਪੁਨੀ ਸਵਿੰਗ ਬ੍ਰਿਜ ਦੇ ਉੱਤੇ। ਲੈ ਕੇ ਚੱਲਦੇ ਹਾਂ ਤੁਹਾਨੂੰ ਬ੍ਰਿਜ ਤੇ। ਇਹ ਜਿਹੜਾ ਬ੍ਰਿਜ ਆ 1925 ਦੇ ਵਿੱਚ ਬਣਾਇਆ ਗਿਆ ਸੀ। ਤਕਰੀਬਨ ਇਹਨੂੰ 100 ਸਾਲ ਹੋ ਚੱਲੇ ਨੇ। ਇਹ ਉਹਨਾਂ ਮਜ਼ਦੂਰਾਂ ਲਈ ਬਣਾਇਆ ਗਿਆ ਸੀ ਜੋ ਪਾਵਰ ਸਟੇਸ਼ਨ 'ਤੇ ਕੰਮ ਕਰਦੇ ਸੀ, ਤਾਂ ਕਿ ਉਹ ਇੱਕ ਜਗ੍ਹਾ ਇੱਕ ਸਾਈਡ ਤੋਂ ਨਦੀ ਦੇ ਦੂਜੀ ਸਾਈਡ ਤੱਕ ਜਾ ਸਕਣ। ਇੱਕ ਸਮੇਂ ਦੇ ਵਿੱਚ ਇਸ ਬ੍ਰਿਜ 'ਤੇ ਤਕਰੀਬਨ 30 ਬੰਦੇ ਪਾਰ ਕਰ ਸਕਦੇ ਨੇ ਇਕੱਠੇ। ਬਹੁਤ ਹੀ ਮਜ਼ਬੂਤ ਆ ਅਤੇ ਬਹੁਤ ਹੀ ਸੋਹਣਾ, ਅਤੇ ਥੱਲੇ ਬਹੁਤ ਹੀ ਸੋਹਣਾ ਦਰਿਆ ਚੱਲਦਾ, ਵਾਈਕਾਟੋ ਰਿਵਰ। ਬ੍ਰਿਜ ਦੇ ਥੱਲੇ ਅਤੇ ਆਲੇ ਦੁਆਲੇ ਕੁਦਰਤ ਦੇ ਨਜ਼ਾਰੇ ਦੇਖਿਆ ਚਾਅ ਨਹੀਂ ਲੱਥਦਾ। ਹਾਂਜੀ, ਫਿਰ ਕਿਵੇਂ ਲੱਗਿਆ ਫਿਰ ਪੁਲ ਤੁਹਾਨੂੰ? ਜੇ ਚੰਗਾ ਲੱਗਿਆ ਫਿਰ ਵੀਡੀਓ ਅਗਲੀਆਂ ਵੀ ਦੇਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ।